लखे पद आदर न पार जात कमल को ताते पग पग पार जात न कमल है। को कबू मा सो देत पार जात पग। वाहिगुरु जी का खालसा, वाहिगुरु जी की फतेह। गुरु की साजी नवाज जी साध संग सतगुरु महाराज गुरु नानक जी का अवतार। अज भागा भरिया दिन खालसा जी, सतगुरु गुरु नानक महाराज जी तलवंडी दे विच माता तृप्ता दे कुखों अज अवतार धारिया सतगुरां। सब माई भाई दे ताई वधाई होए आखवा। साध संगत जी सतगुरु की महिमा सतगुरु ही जानते हैं। तो ये जो इस टाइम ये विचार कर दिया हैं संगत, सियाणिया पुरशां ने सतगुरु महाराज जी दे आउण दा ये दसिया पता भी इस तरह का उस टाइम समा सी, इस तरह दुनिया दुखी हो रही सी। उदों गरीब गुरबे की कोई फरियाद नहीं सी सुनदा साध संगत जी। दुनिया उत्ते बेअंत पद्धर हो रहे सन वे पापा करके, ये धरती बड़ी दुखी होई। धरती ने सोचा भी मेरे तो बाहर नहीं पापा का सहारा जाता। यह सारा प्रसंग साध संगत जी इस ध्यादे आप पढ़ना ते सुनना है कि सतगुरु गुरु नानक महाराज जी का संसार उत्ते आवण का क्या कारण है। दुखियां की पुकार सुन के सतगुरु अकाल पुरख ने गुरु नानक जी दे ताई हुक्म दिता। सो ये प्रसंग अज आवे आज दे विच गुणी ज्ञानी सतगुरु गुरु नानक दे चरणा की सिफत दसदे हनगे। कोई कौल कहता है, कोई कल्प विरश कर कहता है भी सतगुरु जी के चरण इस तरह के है। सो ये प्रसंग आप प्यार नाल खड़के तो कोई संगत विचार करे पड़ाका फेर पा लांगे। सो एक मन हो करके सतगुरु के चरणा विखे साध संगत जी बैठना करिए। को काबू उपमा सो देत पार जात पग। कोई तां गुणी ज्ञानी साध संगत जी सतगुरु जी दे चरणा दी उपमा इउं दिंदे आ वी गुरु दे चरण चरण कमल जो हनगे ओ कल्प बिरश वर्गे हनगे। को कहे गुरु पग कमल अमल है। कोई इउं कहिंदा वी सतगुरु महाराज जी दे चरण जल कमलां दे समान पार जात जो कल्प विरश हुंदा है। जेड़े कवल हुंदे हन गे ओ मान सरोवरां ते हुंदे हन। इस तरह की कोई उपमा दिंदा है। जो पार जात ना चेतन गत दान नाही। जेड़े ए दोवें कल्प विरश ते पार जात हन गे साध संगत जी ये चेतन नहीं है गे। क्योंकि गुरु नानक जी दे जो चरण हैं साध संगत जी जिन्हां ने ध्यान धरिया है गुरु नानक दा ते उन्हां दे बेड़े पार हो गए। ये दोवें चीजां सतगुरु दे चरणां दी उपमा दे समान जे कहिए ओ नहीं है।
अमल कमल रहन भिखा मुख मिल है। जो उज्जिल कमल है साध संगत जी ओरा रात्रि दे मौके वो खिड़दा नहीं मुरझा जाता है। वह तो सहचित दीत कामना भगत निछ जेड़े गुरु नानक दे चरण हन गे वो चेतन है जेड़े उन्हां चरणा दा ध्यान धरदे हन गे उन्हां दीआं कामना पूर्ण हुंदीआं हन। बसर राजनी माईक ते सतुल दिन रात सतगुरु नानक दे जो चरण हन गे कटदे नी वधदे नी ओ प्रकाश ही रहदे हन। लखे पद आदर न पार जात कमल खो कहिंदा है भाई साहब जेड़े गुरु नानक दे चरणा दी मैं उपमा दित्ती है ये गुरु नानक दे चरणा दे समान दोवें चीजां नहीं है। ताते पग पग पार जात ना कमल है इस वास्ते सतगुरु नानक दे चरण सा चरण रूपी है भले अमरदास गुण तेरे तेरी उपमा दोहे बनया वै। हे गुरु जी तेरे चरणा की उपमा की देवा तो मैं ये कोई आदर नहीं समझिया भी मैं ये आदर करता हाँ सत्कार करता हाँ भी गुरु नानक दे चरण ये हो जे हो बनगे। स्योपी कर तुम भी कट कीन कुपीना संगत जी ये जो शुरू है इतिहास ये बाला जदों गुरु ना गुरु अंगद देव के चरणा विखे आया उदों इस टाइम का इस तरह का उहदा सरूप सी बाले का जदों गुरु नूं आके मिलिया गुरु अंगद देव जी क्या सरूप क्या चिन्ह सन गे इत्थे दसदे हन गे। कर तुम भी कट कीन कुपीना बाले दे हाथ विच साध संगत जी तुम भी फड़ी सी तुम्बा जल पानी वरतण वाला कट कुपीना ते लक दे विच तैरू भाव जी नू लंगोटी कहिंदे हन गे। तन उपर कमरी सितलीना सिर दे उपर चिट्टी कवली लई होई है उची कुला सीस पर तारी उची कुला है सीस दे उपर साध संगत जी ओ कपड़े दा बनाया जिवें टोपा जा हुंदा साधा दा इस तरह दी कुले टोपी ली होई है बाले दी शमश स्वेत दीर गेत सारी ते दाड़ा जो बाले दा है साध संगत जी एक साथ किटा सुपैद सी और मैं कर गुर नानक त्याना इस तरह बाला गुरु नानक दा ध्यान धर करके इस तरह दा रूप धारिया होया बंदे पद अर अरबिंद विधाना बाले ने सतगुरु गुरु अंगद देव महाराज जी दे चरणा ते निम शिकार कीती उस टाइम बाला वर्णन करन लग वर गुरु अंगद देव दे चरणा ते निम शिकार करके गुरु नानक दी सेवत करन लगा बाला फिर सास मुक्ते इतिहास सुदा सर बाले दा मुखड़ा चेहरा साध सकत जी चंद्रमा वर्गा तो जेड़े वजन निकलदे हन गे बाले दे मुखों वो अमृत श्रीखे श्री बाला सुंदर वाह काल युग पाए अकाल पर जोरा कसर करता है बाला काल युग ने बे टाइम बे वक्त अपना काल युग ने जोर पाया होया सी परगट पाए अगमोग पर कोहरा दुनिया दे ऊपर बड़े पत्थर होण लग पे
ਦੀਆਂ ਪਾਪਾਂ ਦੇ ਵਿੱਚ ਲੱਗ ਪਈ। ਆਦ ਦੁਕਾਨ ਹੋ ਤੇ ਉਪੂਜ ਪਾਥ ਪਾਪ ਕਾਲ ਤੋਂ ਹੋਰ ਬੜੇ ਉਪੱਦਰ ਹੋਣ ਲੱਗ ਪਏ ਦੁਨੀਆਂ ਦੇ ਵਿੱਚ। ਪਏ ਮੁਰ ਪਯੋ ਮਲੇਸ਼ ਰਾਜ ਪਖਿਆਥ ਮੁਗਲਾਂ ਦਾ ਉਸ ਟਾਈਮ ਸਾਧ ਸੰਗਤ ਜੀ ਰਾਜ ਪ੍ਰਗਟ ਘੁੱਗ ਵਸ ਰਿਹਾ ਸੀ ਉਸ ਟਾਈਮ। ਪੰਥ ਮੁਹੰਮਦ ਵਡਤ ਅਪਾਰ ਕੁਝ ਮੁਸਲਮਾਨਾਂ ਦੇ ਪੰਥ ਬੇਅੰਤ ਉਸ ਟਾਈਮ ਵਧੇ ਹੋਏ ਸੀਗੇ। ਕਲ ਮਲ ਮੈਂ ਮਤਹੀਨ ਵਿਚਾਰ ਕਲ ਮਲ ਪਾਪਾਂ ਦੇ ਰੂਪ ਹੀ ਜੀਵ ਵਿਚਾਰਨਾ ਕੀਤੇ। ਕੋ ਗਰੀਬ ਕੋ ਹਥੈ ਕੁਸਾਲੀ ਉਸ ਟਾਈਮ ਦੇ ਜਿਹੜੇ ਰਾਜੇ ਸੀ ਜੀਵ ਸੀ ਗਊਆਂ ਨੂੰ ਹੋਰ ਗਰੀਬਾਂ ਨੂੰ ਬੜੀ ਔਖੀ ਤਰ੍ਹਾਂ ਲੱਗੇ ਮਾਰਨ। ਕਲ ਕੇ ਕਲ ਕੀਨ ਕੁਚਾਲੀ ਉਸ ਟਾਈਮ ਸਾਧ ਸੰਗਤ ਜੀ ਕਲਯੁਗ ਦੇ ਸਮੇਂ ਨੇ ਬੜੀ ਭੈੜੀ ਚਾਲ ਕੀਤੀ ਹੋਈ ਸੀ। ਨਿਰਪਤ ਪਏ ਮਤ ਮੰਦ ਮਲੀਨਾ ਜਿਹੜੇ ਉਸ ਟਾਈਮ ਦੇ ਰਾਜੇ ਸੀ ਮਲੀਨ ਮਤ ਵਾਲੇ ਕਿਸੇ ਦੀ ਫਰਿਆਦ ਨਹੀਂ ਸੀ ਸੁਣਦੇ। ਜਨ ਸੁਭ ਕਰਮ ਖੋਸ ਕਿਸ ਲੀਨਾ ਹੋਗੇ ਚੰਗੇ ਕਰਮ ਕਿਸੇ ਨੇ ਉਹਨਾਂ ਤੋਂ ਕਿਵੇਂ ਖੋਈ ਲਏ ਕੋਈ ਚੰਗੇ ਕੰਮ ਦਾ ਨਾ ਹੀ ਨਹੀਂ ਸੀ ਲੈ। ਮੰਤਰੀ ਲੋਲ ਪੋ ਬੇਸਵਾ ਗਾਮੀ ਜਿਹੜੇ ਉਹਨਾਂ ਦੇ ਗਾ ਵਜ਼ੀਰ ਚੰਚਲ ਵਿਵਚਾਰੀ ਸਨਗੇ। ਦੁਰਾਚਾਰ ਕਰਹੀ ਬਨੂ ਮਾਮੀ ਇਹਦੇ ਮਨ ਵਾਲੇ ਭੈੜੇ ਕਰਮਾਂ ਵਿੱਚ ਲੱਗ ਗਏ ਸੀ ਉਸ ਟਾਈਮ। ਗੁਹਰਾ ਦੁਰਮਤ ਦੁੱਟ ਦਰੋਦਰੀ ਭੈੜੀ ਮਤ ਵਾਲੇ ਸੋ ਵਿਸ਼ਈ ਤੇ ਵਕੀਲੀ ਹੋ ਗਏ ਸਨਗੇ। ਦੁਕਿਰਤ ਦੁਖਤ ਕਲੇਸ਼ ਦੁਕਿਰਤ ਪਾਪਾਂ ਦੇ ਪਾਲ ਖੇਤ ਪਾਪਾਂ ਹੀ ਪਾਪਾਂ ਦੇ ਸਰੀਰ ਹੀ ਬਣ ਗਏ ਸਨਗੇ। ਸੂਨ ਸਿੰਘ ਕਾ ਸਰਸ ਸੂਨ ਨਾਮ ਹੁੰਦਾ ਪੁੱਤਰ ਦਾ ਤੇ ਸਿੰਘ ਹੁੰਦਾ ਰਾਕਸ਼ਣੀ ਦਾ। ਤੋ ਰਾਕਸ਼ਣੀ ਦਾ ਪੁੱਤਰ ਰਾਹੂ ਜਿਵੇਂ ਰਾਹੂ ਚੰਦਰਮਾ ਨੂੰ ਸੂਰਜ ਨੂੰ ਗ੍ਰਸ ਲੈਂਦਾ ਹੈ ਉਸ ਟਾਈਮ ਇਹ ਸਾਰੀ ਦੁਨੀਆ ਪਾਪਾਂ ਨੇ ਗ੍ਰਸੀ ਹੋਈ ਸੀ। ਧਰਮ ਪਇਓ ਰਾਕੇਸ਼ ਤੇ ਜੋ ਚੰਦਰਮਾ ਜਾਂ ਸੂਰਜ ਚੰਦਰਮਾ ਉਦੋਂ ਸਾਧ ਸੰਗਤ ਜੀ ਪੂਰਨਮਾਸੀ ਦਾ ਬਣਿਆ ਜਿਵੇਂ ਪੂਰਨਮਾਸੀ ਦੇ ਚੰਦਰਮਾ ਦੇ ਤਾਂ ਗ੍ਰਹਿਣ ਲੱਗਦਾ ਹੈ ਸਾਰੀ ਦੁਨੀਆ ਪਾਪਾਂ ਨੇ ਗ੍ਰਸੀ ਹੋਈ ਸੀ। ਚੋਪੀ ਨਿਰਪਤ ਪੁਕਾਰ ਨਾ ਸੁਣ ਹੈ ਕਾਈ ਕਿਰਪਾ ਜੀ ਕੋਈ ਉਸ ਟਾਈਮ ਫਰਿਆਦ ਨਹੀਂ ਸੀ ਸੁਣਦਾ। ਕਾਜੀ ਰਿਸ਼ਵਤ ਵਸ ਵਧ ਕਾਈ ਉਹ ਜਿਹੜੇ ਕਾਜੀ ਸੀ ਮਸਲੇ ਦੱਸਣ ਵਾਲੇ ਉਹ ਵੱਡੀਆਂ ਲੈਣ ਲੱਗ ਪਏ ਗਰੀਬਾਂ ਦੇ ਪਾਸੋਂ। ਝੂਠੇ ਕੋ ਸਾਚਾ ਕਰ ਦੇਈ ਕੋਈ ਗਰੀਬ ਜਾ ਕੇ ਬੇਨਤੀ ਕਰਦਾ ਤੇ ਉਹਦੇ ਤਾਂ ਹੀ ਧੱਕੇ ਮਾਰ ਕੇ ਬਾਹਰ ਕੱਢ ਦਿੰਦੇ ਝੂਠਿਆਂ ਨੂੰ ਸੱਚੇ ਕਰ ਦਿੰਦੇ ਸੀ ਉਸ ਟਾਈਮ। ਸਤਨਾਮ ਕੋ ਨਾ ਨਾ ਲਈ ਸਤਨਾਮ ਦਾ ਤਾਂ ਕੋਈ ਉਸ ਟਾਈਮ ਨਾ ਹੀ ਨਹੀਂ ਲੈਂਦਾ ਸੀ ਵੀ ਸਤਨਾਮ ਚੰਗਾ ਹੁੰਦਾ। ਜੈ ਤੈ ਚਲੀ ਮਲੇਛਨ ਪੱਖਾ ਕਿਸੇ ਕਿਸੇ ਮਲੇਛਾਂ ਦੀ ਬਾਣੀ ਇਸ ਤਰ੍ਹਾਂ ਮਲੇਛਾਂ ਦੀ ਆਗਿਆ ਲੱਗੀ ਚੱਲਣ। ਨਿਜ ਨਿਜ ਧਰਮ ਨਰਨ ਸਭ ਨੌਖਾ ਤਮਾਮ ਦੁਨੀਆਂ ਨੇ ਆਪੋ ਆਪਣਾ ਧਰਮ ਛੱਡ ਦਿੱਤਾ ਸੀ ਕੋਈ ਧਰਮ ਦੀ ਨਿਆਂ ਦੀ ਗੱਲ ਹੀ ਨਹੀਂ ਸੀ ਕੋਈ ਕਰਦਾ। ਗੁਣਹੀਨ ਤਨ ਪਾਪਨ ਪੀਨਾ ਤੋਹੀਣੇ ਖਾਲੀ ਪਾਪਾਂ ਕਰਕੇ ਕਰੇ ਭਾਵ ਕਠੋਰ ਵਾਲੇ ਦਿਨ ਬਣ ਗਏ ਲੋਕਾਂ ਦੇ। ਦਰ ਭੁੱਖ ਛੋਟ ਹੈ ਦੇਖਤ ਦੀਨਾ ਗਰੀਬ ਹੁੰਦੇ ਉਹਨਾਂ ਦਾ
ਧਨ ਖੋਲਿਆ ਕਰਦੇ ਸੀ ਘਰਾਂ ਵਿੱਚ ਜਾ ਕੇ, ਪਰ ਕਾਰਜ ਕੇ ਕਰਤਾ ਹਾਨੀ। ਜੇ ਕਿਸੇ ਦਾ ਕੋਈ ਚੰਗਾ ਕੰਮ ਹੁੰਦਾ ਉਹਦਾ ਕੰਮ ਵਿਗਾੜ ਦਿਆ ਕਰਦੇ ਸੀ ਇਹ ਜ਼ਾਲਮ ਜਰਵਾਣੇ ਲੋਕ ਪਾਪੀ। ਸਨ ਜੋ ਤਨ ਖੋਵ ਹੈ ਦੁੱਖ ਦਾਨੀ, ਵਾਲ ਹੈ ਸਾਧ ਸੰਗੇ ਜੀ ਜਿਵੇਂ ਸਣ ਨੂੰ ਪਾਣੀ ਵਿੱਚ ਡੋਬ ਦਿੰਦਾ ਹੈ ਸੜ ਜਾਂਦੀ ਹੈ ਫਿਰ ਉਹ ਕੱਢ ਕੇ ਰੱਸਾ ਬਣ ਜਾਂਦਾ ਹੈ। ਇਹਨਾਂ ਨੇ ਪਿੱਛੇ ਕਰਮ ਕੀਤੇ ਹੈਗੇ ਤੋ ਇਸ ਕਰਕੇ ਇਹਨਾਂ ਨੂੰ ਰਾਜ ਮਿਲਿਆ ਮੁਸਲਮਾਨਾਂ। ਪ੍ਰਮਾਣ ਹੈ ਸਣ ਦਾ ਵੀ ਜਿਵੇਂ ਸਣ ਆਪਣਾ ਸਰੀਰ ਗਾਲ ਦਿੰਦੀ ਆ ਰੱਸਾ ਬਣ ਜਾਂਦਾ ਫਿਰ ਜਿਹਦੇ ਗਲ ਚ ਪੈ ਜਾਂਦਾ ਉਹਨੂੰ ਛੱਡਦੀ। ਇਸ ਤਰ੍ਹਾਂ ਦਾ ਉਸ ਟਾਈਮ ਹਾਲ ਸੀਗਾ। ਪਰ ਤਨ ਪਰ ਨਿੰਦਿਆ ਪਰ ਦਾਰਾ, ਬਸ ਇਸ ਕੰਮ ਦੇ ਵਿੱਚ ਹੀ ਡੱਟੇ ਹੋਏ ਸਨ ਗੇ ਕੋਈ ਚੰਗਾ ਕੰਮ ਨਹੀਂ ਸੀ ਕਰਦੇ। ਇਸ ਦਿਨ ਤਨ ਮਨ ਸੋਹਿਤ ਤਾਰਾ, ਦਿਨ ਰਾਤ ਹੀ ਇਹਨਾਂ ਦੇ ਵਿੱਚ ਹੀ ਨਿੰਦਿਆ ਚੁਗਲੀ ਦੇ ਵਿੱਚ ਹੀ ਡੱਟੇ ਰਹਿੰਦੇ ਸਨ ਗੇ। ਪੂਰਾ ਜੰਗਮ ਬਹੁਰੂ ਸਰੇ ਬੁਰੇ ਟਾਈਮ ਦਾ ਹੁਲੀਆ ਦੱਸਦੇ ਆ ਵੀ ਜੰਗ ਟਲੀਆਂ ਵਜਾਉਣ ਵਾਲੇ ਸਰੇ ਬੜੇ ਜਿਹੜੇ ਆ ਮੂੰਹ ਤੇ ਪੱਟੀ ਜੀ ਲੈ ਲੈਂਦੇ ਆ ਜਿਵੇਂ ਸੱਟ ਵੱਜੀ ਹੁੰਦੀ ਹੈ। ਇਸ ਤਰ੍ਹਾਂ ਦੇ ਪੰਥ ਚੱਲੇ ਸੀ ਬਹੁਤ। ਕਾਰਕ ਤੇ ਗੰਬਰ ਰਾਹਰ ਜਿਹੜੇ ਨਾਗੇ ਸੀਗੇ ਦਿਗੰਬਰ ਬਿਨਾਂ ਕੱਪੜਿਆਂ ਤੋਂ ਝਗੜਾ ਹੀ ਕਰਦੇ ਰਹਿੰਦੇ ਵੀ ਇੱਥੇ ਖਾਧੀ ਹੈ ਖੀਰ ਇੱਥੇ ਕੜਾ ਖਾਧਾ ਪੋਥੀ ਪਾਥੀ ਨਹੀਂ ਸੀ ਕੋਈ ਫੜਦੇ ਸਾਧੋ। ਖੱਟ ਦਰਸ਼ਨ ਹਰ ਨਾਮ ਬਿਨ ਜਿਹੜੇ ਦਰਸ਼ਨ ਹਨਗੇ ਛੇ ਵੇਖ ਉਹ ਕਾਲ ਪੁਰਖ ਦੇ ਨਾਮ ਤੋਂ ਬਿਨਾ ਭੂਤ ਬਾਤ ਮੈਂ ਪਾਰ। ਉਹ ਸਾਧ ਸੰਗਤ ਜੀ ਐਸੇ ਜਿਹੜੇ ਸਾਧੂ ਆਪ ਨੂੰ ਕਹਾਉਣ ਵਾਲੇ ਝਗੜਾ ਕਰਦੇ ਰਹਿੰਦੇ ਦੁਖੀ ਹੀ ਰਹਿੰਦੇ ਸਨ ਗੇ। ਚੌਪੀ ਕਿੰਨੇ ਦਸ ਦਵਾਦਸ ਮਾਰਗ ਜੋਗੀ, ਹੋਰ ਦੂਸਰਾ ਦੱਸਦੇ ਆ ਜਿਹੜੇ ਜੋਗੀ ਹਨ ਗੇ ਇਹਨਾਂ ਦੇ ਬਾਰਾਂ ਪੰਥ ਚੱਲੇ। ਆਇਕਾ ਹੇਤੂ ਗੋਪਾਲ ਪੰਥ ਉਠਾ ਲਿਖੇ ਹੋਏ ਇਹਨਾਂ ਦੇ ਬਾਰਾਂ ਪੰਥ ਹੋ ਗਏ ਸਨ। ਭਾਉ ਭਗਤ ਬਿਨ ਪਏ ਬਿਰੋਗੀ, ਪ੍ਰੇਮਾ ਭਗਤੀ ਤੋਂ ਪ੍ਰੇਮ ਪਰਮੇਸ਼ਵਰ ਤੋਂ ਬਿਨਾ ਪਰਮੇਸ਼ਵਰ ਤੋਂ ਵਿਛੜ ਗਏ ਸਾਰੇ। ਗ੍ਰਹਿ ਸ਼ਾਸਤਰ ਨੂੰ ਵਿਪੁਰ ਕੁਬਾਧਾ, ਪੰਡਿਤ ਆਦਿਕ ਕਥਾ ਕਰਨ ਵਾਲੇ ਉਹ ਝਗੜਾ ਗ੍ਰੰਥਾਂ ਦਾ ਹੀ ਕਰਦੇ ਸੀ। ਬਹੁਤ ਪਰਸ ਪਰ ਵੱਧ ਤੋਂ ਵਿਖਾਦਾ, ਫਿਰ ਗੱਲਾਂ ਬਾਤਾਂ ਚਰਚਾ ਕਰ ਜਾਂਦੇ ਝਗੜਾ ਵੱਧ ਜਾਂਦਾ ਸੀ। ਮੁੰਡ ਮੁੰਡਾ ਬਣਾਇਆ ਹੋਏ ਸੰਨਿਆਸੀ, ਉਹ ਜਿਹੜੇ ਕੰਮ ਤੋਂ ਡਰਦੇ ਸੀ ਉਹ ਸਿਰ ਮੂੰਹ ਮਨਾ ਕਰਕੇ ਸਾਧ ਬਣ ਜਾਂਦੇ ਸਨ ਗੇ। ਉਦੋਂ ਵੀ ਕੀ ਲੈਣਾ ਦੱਦਾ ਦੱਦਾ ਕਰਕੇ ਕਿਹੜਾ ਖਾਵਾਂਗੇ ਰਾਜੋ ਸਾਧਾਂ ਨਾਲੇ ਉਹ ਹੋ ਗਏ ਸਨ। ਗਰਬ ਨਾਰ ਮਹਿਰ ਦਾ ਦੁਰਾਸੀ, ਜਿਹੜਾ ਹਿਰਦਾ ਸੀ ਉਹ ਧਨ ਦੇ ਵਿੱਚ ਇਸ ਤਰ੍ਹਾਂ ਪਰਾਏ ਧਨ ਦੇ ਵਿੱਚ ਖੋਟੀ ਆਸ਼ਾ ਵਾਲਾ ਹੋ ਗਿਆ ਸੀ ਉਹਨਾਂ ਸਾਧਾਂ ਦਾ। ਭਏ ਅਤੀਤ ਕਹਾਏ ਬੈਰਾਗੀ, ਜਿਹੜੇ ਆਪ ਨੂੰ ਬੈਰਾਗੀ ਸਾਧੂ ਕਹਾਉਂਦੇ ਸੀ ਅਤੀਤ ਕਿਹੜੇ ਕਹਾਉਣ ਵਾਲੇ ਸੀ ਉਸ ਟਾਈਮ ਇਹੋ ਜਿਹੇ ਸਾਧਾਂ ਦੀ ਬਿਰਤੀ ਹੋ ਗਈ ਸੀ। ਗ੍ਰਿਸਤੀ ਤੇ ਵੱਧ ਮਨ ਦੋਹੋਂ ਲਾਗੀ, ਜਿਹੜੇ ਗ੍ਰਿਸਤੀ ਲੋਕ ਹਨਗੇ ਕੰਮ ਕਰਨ ਵਾਲੇ ਉਹਨਾਂ ਨੂੰ ਚਿੰਤਾ ਆਉਂਦੀ ਹੈ ਵੀ ਇੰਨੀ ਮਾਇਆ ਜੀ ਕੰਮ ਕਰ ਲਵਾਂਗੇ। ਉਹ ਜਿਹੜੇ ਔਕਾਈਆਂ ਵਾਲੇ ਸਾਧ ਸੀ ਉਹਨਾਂ ਨੂੰ ਚਿੰਤਾ ਬਹੁਤੀ ਧਨ ਦੀ ਹੀ ਲੱਗੀ ਰਿਹਾ ਕਰਦੀ। ਪੰਡਿਤ ਪਹਿਰੂਆ ਕਰੇ ਸੱਤੇ, ਇਹ ਪੰਡਿਤ ਜਿਹੜੇ ਸਨਗੇ ਇਹ ਉਪਦੇਸ਼ ਦੇਣ ਵਾਲੇ ਸਨਗੇ, ਇਹ ਚੋਰੀ ਕਰਨ ਲੱਗ ਪਏ ਪੰਡਿਤ ਜਿਹੜੇ ਸਨ ਗੇ। ਰੁਖਵਾਰੀ ਕੋ ਸਦਨ ਕਰੇ, ਇਹ ਸੰਸਾਰ ਰੂਪੀ ਖੇਤ ਦੀ ਫਿਰ ਰਾਖੀ ਕੌਣ ਕਰੇ, ਜਿਹੜੇ ਆਗੂ ਹੀ ਚੋਰੀਆਂ ਕਰਨ ਲੱਗ ਪਏ। ਉਤੀ ਬਾਰ ਰੁਖਵਾਰਨ ਰੂਪ
ਰਾਜਾ ਦੀ ਵਾੜ ਸੀ ਗਰੀਬਾਂ ਦੀ ਮਦਦ ਕਰਨੀ, ਗਰੀਬਾਂ ਦੀ ਫਰਿਆਦ ਸੁਣਨੀ, ਕੋਈ ਨੀ ਸੀ ਸੁਣਦਾ। ਪਰਜਾ ਖੇਤ ਕੋ ਖਾਤ ਕੁਡਾਲ, ਪਰਜਾ ਰੂਪੀ ਖੇਤ ਦੇ ਤਾਈ, ਇਹ ਜਿਹੜੇ ਵੱਡੇ ਸੀ ਲੋ ਖੋਟੀ ਰੀਤੀ ਨਾਲ ਫਿਰ ਇਹਨਾਂ ਨੂੰ ਤੰਗ ਕਰਨ ਲੱਗ ਪਏ। ਮੋਰਾ ਪਯੋ ਭਾਰ ਦਰ ਪਰ ਅਧਕ, ਦੁਨੀਆਂ ਦੇ ਵਿੱਚ ਇਸ ਤਰ੍ਹਾਂ ਧਰਤੀ ਦੇ ਉੱਪਰ ਪਾਪਾਂ ਦਾ ਬਹੁਤਾ ਭਾਰ ਹੋ ਗਿਆ। ਧਰਮ ਧਰਤ ਨਹਿ ਤੀਰ, ਧਰਮ ਧਰਤ ਨਹਿ ਤੀਰ, ਫਿਰ ਧਰਤੀ ਤੋ ਤੀਰਜ ਨੂੰ ਨਾ ਧਾਰਦੀ ਪਈ। ਭਉ ਭਗਤ ਨਹਿ ਜਗਤ ਮੇਂ, ਕਿਉਂਕਿ ਦੁਨੀਆਂ ਦੇ ਵਿੱਚ ਪ੍ਰੇਮਾ ਭਗਤੀ ਸ਼ਾਂਤੀ ਵਚਨ ਬਿਲਾਸ ਕੋਈ ਰਹਿ ਨਾ ਚੁੱਕਾ। ਬਿਲਕੁਲ ਪਈ ਪੈ ਪੀਰ, ਇਸ ਤਰ੍ਹਾਂ ਇਹ ਧਰਤੀ ਪਾਪਾਂ ਕਰਕੇ ਕਾਇਰ ਤੇ ਵਿਆਕੁਲ ਹੋ ਗਈ ਸੀ। ਉਦੋਂ ਚੋਪੀਆਂ ਅਨੇਕ ਕੰਕਾਰੀਆਂ ਰਾਧਨ ਧਰਤੀ ਨੇ ਖਾਲਸਾ ਜੀ ਅਕਾਲ ਪੁਰਖ ਦੇ ਅੱਗੇ ਉਹ ਬੇਨਤੀ ਕੀਤੀ। ਭਾਨਤ ਬੇਨਤੀ ਭਈ ਅਧੀਨਾ, ਹੱਥ ਜੋੜ ਕੇ ਧਰਤੀ ਫਿਰ ਲੱਗੀ ਬੇਨਤੀ ਕਰਨ ਅਕਾਲ ਪੁਰਖ ਦੇ ਅੱਗੇ। ਪਰਮੇਸ਼ਰ ਪਰ ਪੁਰਖ ਪੁਰਾ ਤੁਨੋ, ਹੇ ਪਰਮੇਸ਼ਰ, ਹੇ ਸਵਾਮੀ, ਹੇ ਪਿਆਰੇ ਪੁਰਾਤਨ ਆਦਿ ਪਰਮ ਪਰਾਵਰ ਨਾਥ ਸਨਾਤਨ, ਦੇਵਤਿਆਂ ਦੇ ਦੇਵਤੇ ਆਦਿ ਪਰਮੇਸ਼ਰ ਅਕਾਲ ਪੁਰਖ, ਬੀਨ ਬੰਦ ਪ੍ਰਭ ਦੀਨ ਦਿਆਲਾ, ਦੀਨਾਂ ਦੇ ਪਿਆਰੇ ਦੀਨਾਂ ਦੇ ਸਵਾਮੀ, ਹੇ ਗੌਤਮ ਪਰਮੇਸ਼ਰ ਅਕਾਲ ਪੁਰਖ ਜੀ, ਦੀਨਾਨਾਥ ਪਰੋਖ ਪ੍ਰਤਪਾਲਾ, ਦੀਨਾਂ ਦੇ ਮਾਲਕ ਸਾਰੀਆਂ ਦੀ ਦੁਨੀਆਂ ਭਾਵ ਪਾਲਣਾ ਕਰਨ ਵਾਲੇ, ਅਜਰ ਅਮਰ ਅਨੁਬੱਧ ਅਪੇਖਾ, ਪੇਖਾ ਤੋਂ ਰਹਿਤ, ਬੜੇਪੇ ਤੋਂ ਰਹਿਤ, ਕਥਨ ਤੋਂ ਰਹਿਤ, ਹੇ ਅਕਾਲ ਪੁਰਖ ਭੈ ਨਿਰੰਜਨ ਅਲਖ ਅਲੇਖਾ, ਪੇਖਾ ਤੋਂ ਰਹਿਤ, ਲੇਖੇ ਤੋਂ ਰਹਿਤ, ਨਿਰੰਜਨ ਸ਼ੁੱਧ ਸਰੂਪ, ਕਲ ਮਲ ਕਲ ਕੇ ਕਾਲ ਬਿਥਾਰਾ, ਆਕਾਸ਼ ਦੇ ਵਿੱਚ ਬੇਨਤੀ ਕਰਦੀ ਹੈ, ਆਕਾਸ਼ ਵਿੱਚ ਅਕਾਲ ਪੁਰਖ ਨੇ ਸੁਣਿਆ ਵੀ ਬੇਨਤੀ ਗਰੀਬੀ ਹੋ ਧਾਰ ਕੇ ਕਰ ਰਹੀ ਹੈ। ਅਬ ਹੈ ਭਾਰ ਨਹਿ ਜਾਏ ਸਵਾਰਾ, ਇਹ ਅਕਾਲ ਪੁਰਖ ਪਾਪੀ ਲੋਕਾਂ ਦਾ ਮੈਥੋਂ ਭਾਰ ਨਹੀਂ ਝੱਲਿਆ ਜਾਂਦਾ। ਅਤ ਦੁਸਤਰ ਤੂੰ ਦੁੱਖ ਵੇਲਾ ਪਾਇਓ, ਹੁਣ ਤਾਂ ਬੜਾ ਭਿਆਨਕ ਸਮਾਂ ਆ ਗਿਆ ਹੈ ਹੇ ਭਗਵਾਨ ਅਕਾਲ ਪੁਰਖ, ਬਿਲੰਬ ਜਾਤ ਨਹੀਂ ਰਹੇ ਹੋ, ਨਾਮ ਦੇ ਆਸਰੇ ਤੋਂ ਬਿਨਾਂ ਮੈਥੋਂ ਰਿਹਾ ਨਹੀਂ ਜਾਂਦਾ, ਮੈਨੂੰ ਬੜੀ ਤਕਲੀਫ ਹੈ। ਬੁਰਾ ਸਤਯੁਗ ਮੈਂ ਚਾਰੋ ਚਰਨ, ਚਾਰੇ ਯੁੱਗਾਂ ਦਾ ਵਰਣਨ ਕਰਦੇ ਹੈ, ਚਾਰ ਯੁੱਗਾਂ ਦੇ ਵਿੱਚ ਜਿਵੇਂ ਮਾਰੇ ਹੁੰਦੇ ਆ ਮੰਜੇ ਦੇ, ਚਾਰਿਆਂ ਧਰਮ ਸੀਗਾ। ਤ੍ਰੇਤੇ ਤੀਨ ਰਹਾਏ, ਤ੍ਰੇਤੇ ਦੇ ਵਿੱਚ ਧਰਮ ਘਟ ਗਿਆ, ਤਿੰਨ ਚਰਨ ਰਹਿ ਗਏ। ਦੁਆਪਰ ਮੈਂ ਦੂਰ ਹੈ, ਦੁਆਪਰ ਦੇ ਵਿੱਚ ਦੋ ਚਰਨ ਰਹਿ ਗਏ ਧਰਮ ਦੇ, ਕੱਲ ਇੱਕ ਚਰਨ ਟਿਕਾਏ, ਕਾਜਗ ਦੇ ਵਿੱਚ ਇੱਕ ਚਰਨ ਰਹਿ ਗਿਆ, ਇਸ ਕਰਕੇ ਮੈਂ ਟਿਕਾ ਧੀਰਜ ਨਹੀਂ ਧਾਰ ਸਕਦੀ। ਚੋਪੀ ਕਲ ਮੈਂ ਆਇਓ ਕਲ ਕਲ, ਯੁਗ ਦਾ ਸਮਾਂ ਬੜਾ ਭਿਆਨਕ ਆ ਗਿਆ, ਭਇਓ ਸੋ ਆਇਆ ਤੇ ਭਾਰ ਬਸਲ, ਇਸ ਕਰਕੇ ਮੈਨੂੰ ਇਹ ਕਾਲ ਪੁਰਖ ਬੜਾ ਭਾਰ ਹੋ ਗਿਆ ਪਾਪੀ ਲੋਕਾਂ ਦਾ, ਇੱਕ ਚਰਨ ਤੇ ਟਿਕਾਣਾ ਜਾਈ, ਇੱਕ ਚਰਨ ਦੇ ਉੱਪਰ ਆਈ ਮੈਥੋਂ ਹੁਣ ਖੜਿਆ ਨਹੀਂ ਜਾਂਦਾ ਏ, ਬਿਨ ਅਲੰਬ ਨਾ ਥੁਰਤਾ ਪਾਈ,
बिना नाम दे आसरे तो बिना मैं टिक नहीं सकती हां। एक अंकार बिना सुन लीजे ए अकाल पुरख वाहिगुरु मेरी बेनती सुनना कर। फिर हो को अवलंब दीजे ओए आशा है वाहिगुरु काल पुरख मैनू आसरा दे जिस करके मैं ठहर सका। ज्योति रूप आतर बनी ज्योति स्वरूप अकाल पुरख ने धरती दी दुखी पुकार जदों सुनी सुनत विचार कीन दुख दानी सतगुरु सुख दानी अकाल पुरख ने सुख दाते परमेश्वर ने विचार कीती भी धरती बड़ी औखी इस कारज को बहुत पठाए इस दुनिया दे उपर बड़े मैं पीर फकीर भेजे है भी दुनिया दे उपर नाम जपाओ जाए तहां निज पंथ चलाए मैं ता होर काम भेजे सी बौले होर काम ही लग गए पंखा विच ही लग गए माया कट्ठी करके रखने नाल हो गया सी नाम जपाओ जिसरे जा कारज तह गए जिस कारण करके मैं भेजे सी ओ भुली ही गए होर ही डंडी फड़ लिए नानी अपने अपने मत ठहराए अपने जथे बना ले मस बना ले आई का पंथ हाई का पंथ यो लागे कहा किन्हु ना महिमा नाम बिथारी किसे ने नाम दी महिमा दुनिया दे विच फैलाना ना पौ भगत की रीत न डारी भगत कोई रीति डारी पानी नहीं की किसे नु दस्या ही नहीं ओ कहंदा भी मेरे चरणी पूजी जो होवत अवलंबत छौनी जेकर जे सियाणे होंदे ता धरती नु आसरा हो जांदा नाम जदों जपाया कर दे क्यों विचार बोले जग जौनी जग दे कारण रूप अकाल पुरख फिर धरती दी पुकार सुन के ओं बोले नाम कीर्तन बिथर हो जब ही अकाल पुरख ने सोचिया भी धरती दे उपर जो प्रेम भक्ति भजन पाठ जदों फैलेगा तुझे अवलंब होए तब ही दर्शी तैनू फिर सा आसरा मिलेगा जे नाम भगत जग होणगे या ते प्रगटावो जग आए काल पुरख ने आया सोचा भी मैं काल पुरख भी गुरु नानक नु ही भेजा मैं मोहन हो तन आन उपाए सचिया भी मैथों बिना होर कोई यत्न नहीं कर सकता मैं कोई ऐसा मानस भेजा धर्म धाम तर धीरज दीनो धर्म दे कर काल पुरख ने धरती दी पुकार सुन के फिर धीरज देना की पाए अलंब होए दुख शीनो ते जग तैनू आसरा मिल जाएगा धर्म दा तेरे दुख नाश हो जाव सुन कर गिरा गगन की छोनी आकाश दे विचों बाणी होई धरती ने जदों सुनना कीती उर कर परम हरख मुख मोनी मन दे विच प्रसन्न होगी धरती ते मुखों चुप हो गई जग मैं रघुवर कुल आओ कलंखा अकाल पुरख ने सोचिया भी मैं हुण केड़ी कुल दे विच प्रगट होवां सोचिया भी रामचंद्र दी जो कुल है ओ बड़ी कलंक तो रहत है प्रगट बेदी कुंभ मयंका बेदियां दी कुल जो व्यंत भाव कुमुंदनियां ਉਹਨਾਂ ਦੇ ਵਿੱਚ ਗੁਰੂ ਜੀ ਪ੍ਰਗਟ ਕਾਲ ਮੁਰਖ ਨੇ ਸੋਚਿਆ ਵੀ ਉਸ ਕੁਲ ਦੇ ਵਿੱਚ ਮੈਂ ਪ੍ਰਗਟ ਹੋ ਏਕੰਕਾਰ ਧਾਰ ਨੇ ਜਰੂਪ ਕਾਲ ਮੁਰਖ ਨੇ ਸੋਚਿਆ ਮੈਂ ਆਪਣਾ ਰੂਪ ਧਾਰਨਾ ਕਰਾਂ ਬੇਦੀਆਂ ਦੀ ਕੁਲ ਵਿੱਚ ਪ੍ਰਗਟੇ ਸਤਿਗੁਰ ਰੂਪ ਅਨੂਪਾ ਕਾਲ ਮੁਰਖ ਫਿਰ ਪ੍ਰਗਟ ਹੋਏ ਤੋਰਾ ਨਿਸਕੁਚਾਲ ਕਲ ਕਾਲ ਤਮ ਉਸ ਟਾਈਮ ਦੀ ਸਾਧ ਸੰਗਤ ਜੀ ਇਹ ਮਰਜ਼ਾਦਾ ਜਿਹੜੀ ਰਾਤ ਸੀ ਇਹ ਪਾਪਾ ਕਰਕੇ ਕਾਲੀ ਬਣੀ ਹੋਈ ਉਠ ਗਨ ਦੰਬ ਸਮਾਜ ਜਿਹੜੇ ਤਾਰੇ ਸਨ ਗੇ ਦੰਬੀ ਪਖੰਡੀ ਲੋਕ ਬਣੇ ਸਨ ਭਏ ਕੁਮਦ ਸੇ ਅਦਕ ਮਤ ਔਰ ਜਿਹੜੇ ਕੁਮੁੰਦਣੀਆਂ ਵਾਂਗੂ
ਭਾਵ ਹੋਰ ਮੱਤ ਬਣੇ ਸਨਗੇ ਹਿੰਦੂ ਮੁਹੰਮਦ ਰਾਜ ਚੰਦਰਮਾ ਕੀ ਚੰਦਰਮਾ ਵਰਗਾ ਉਦੋਂ ਰਾਜ ਸਾਰਾ ਇਹ ਠਾਠ ਭਾਗ ਰਾਤਰੀ ਦੇ ਦੱਸਿਆ ਚੌਪੀ ਤਿੰਨ ਕੋ ਹਰਨ ਬਾਲ ਦਿਨ ਇਹ ਸਾਰੇ ਠਾਠ ਦੇ ਤਾਈ ਨਾਸ ਕਰਨ ਵਾਲੇ ਬਾਲ ਰੂਪ ਗੁਰੂ ਜੀ ਉਦੇ ਸੋ ਨਾਨਕ ਤੇਜ ਪ੍ਰਭਾਉ ਤੇਜ ਪ੍ਰਤਾਪ ਵਾਲੇ ਸਤਿਗੁਰੂ ਸਤਿਗੁਰ ਨਾਨਕ ਜੀ ਸੂਰਜ ਸਮਾਨ ਆਸ ਕਰਨ ਵਾਲੇ ਸਮਾਨ ਸਨਗੇ ਉਹ ਬੜਾ ਦੁਖੀ ਹੋਣ ਲੱਗੇ ਇੰਕਰ ਕੋਕ ਪਰੇ ਸੁਖ ਯਾਰੀ ਹੋਰ ਮਹਾਤਮਾ ਸੇਵਕ ਬੜੇ ਸੁਖ ਹੋਇਆ ਉਹਨਾਂ ਨੂੰ ਆਤਮ ਭਗਤ ਜਗਤ ਪ੍ਰਕਾਸ਼ੀ ਪ੍ਰੇਮਾ ਭਗਤੀ ਦੁਨੀਆਂ ਦੇ ਵਿੱਚ ਪ੍ਰਗਟ ਹੋ ਗਈ ਨੀਂਦ ਵਿਦਿਆ ਸਿੱਖਣ ਨਾਸੀ ਉਹ ਜਿਹੜੇ ਅਵਿਦਿਆ ਸੀ ਸੇਵਕਾਂ ਦੀ ਉਹ ਲਾਸ਼ ਹੋ ਗਈ ਗਿਆਨ ਨਾਮ ਮੈਂ ਨਰ ਬਰ ਜਾਗੇ ਅੰਤ ਦੁਨੀਆ ਨਾਮ ਦੇ ਵਿੱਚ ਜਾਗ ਪਈ ਕਲ ਮਲ ਸੁਪਨਾ ਜੋ ਮਨ ਤਿਆਗੇ ਜਿਵੇਂ ਸੁਪਨੇ ਦੇ ਵਿੱਚ ਰਾਤਰੀ ਨੂੰ ਸੁਪਨਾ ਆਉਂਦਾ ਜਾਗਦਾ ਹੈ ਉਹ ਤਿਆਗ ਦਿੰਦਾ ਹੈ ਇਸ ਤਰ੍ਹਾਂ ਸਾਰੇ ਪਾਪ ਜਾਗਣਾ ਕੀਤੇ ਧਰਮ ਧਰਤ ਧੀਰਜ ਕਹਿਤਾ ਧਾਰਨ ਵਾਲੇ ਧਰਤੀ ਨੂੰ ਸੁਖ ਦੇਣ ਵਾਲੇ ਅਕਾਲ ਪੁਰਖ ਨੇ ਪ੍ਰਗਟੇ ਸ੍ਰੀ ਬੇਦੀ ਕੁਲ ਕੇਥਾ ਬੇਦੀਆਂ ਦੇ ਨਿਸ਼ਾਨ ਰੂਪ ਸਤਿਗੁਰੂ ਜੀ ਪ੍ਰਗਟ ਹੋਏ ਸ੍ਰੀ ਵਾਲਾ ਸੁੰਦਰ ਵਾਸ ਦੁਹਰਾ ਕਾਰਨ ਗੁਰੇ ਅਵਤਾਰ ਕੋ ਕਥਨ ਕਰਦੇ ਆ ਗੁਰੂ ਨਾਨਕ ਜੀ ਦਾ ਜੋ ਅਵਤਾਰ ਹੈ ਕਿਸ ਕਾਰਨ ਕਰਕੇ ਪਿੱਛੇ ਜੋ ਗੱਲਾਂ ਸਭ ਉਸ ਤਰ੍ਹਾਂ ਦਾ ਹਾਲ ਸੀ ਉਦੋਂ ਮੈਂ ਬਰ ਨੂੰ ਚਿੱਤ ਲਾਏ ਦੇ ਨਾਲ ਇਹ ਸਰੋਤਾ ਜਨੋਂ ਕਥਨ ਕੀਤਾ ਸੁਣੋ ਜਨਮ ਕੀ ਅਬ ਕਥਾ ਗੁਰੂ ਨਾਨਕ ਦੇ ਅਵਤਾਰ ਦੀ ਕਥਾ ਸੁਣੋ ਬਈ ਸ੍ਰੀ ਅੰਗਦ ਸੁਖਦਾਏ ਗੁਰੂ ਅੰਗਦ ਦੇਵ ਜੀ ਬਾਲਾ ਸੁਣਾ ਰਿਹਾ ਹੈ ਗੁਰੂ ਨਾਨਕ ਦੇ ਅਵਤਾਰ ਦੀ ਗੁਰੂ ਅੰਗਦ ਦੇਵ ਜੀ ਕਥਾ ਸੁਣੋ ਚੌਪੀ ਬਾਹਰ ਦੇਸ ਸਭ ਦੇਸ ਨਰੇਸੂ ਬਾਹਰ ਦੇਸ਼ ਹੈ ਕੋਈ ਚੰਗਾ ਬੜੀ ਠੰਡ ਹਵਾ ਫਸਲਾਂ ਬੜਾ ਹੈ ਉਹ ਦੇਸ਼ ਹੈ ਇੱਕ ਗ੍ਰਾਮ ਪਰ ਜਾ ਕੇ ਹਰ ਤੂੰ ਕਲੇਸੂ ਗ੍ਰਾਮ ਛੋਟੇ ਹੋਰ ਸ਼ਹਿਰਾਂ ਦੇ ਦੁਖਣ ਵਾਲਾ ਹੈ ਉਹ ਇਲਾਕਾ ਐਰਾਵਤੀ ਏਕ ਦਿਸ ਪਾਰੀ ਇੱਕ ਪਾਸੇ ਐਰਾਵਤੀ ਨਦੀ ਚੱਲਦੀ ਹੈ ਜਲਦੀ ਭਰੀ ਸੁੰਦਰ ਰੰਗ ਤੁਰੰਗ ਉਸ਼ਾਰੀ ਸੁੰਦਰ ਰੰਗ ਬੜੀਆਂ ਲਹਿਰਾਂ ਨਿਕਲਦੀਆਂ ਹਨ ਸੋ ਬਰ ਵਿਜਨ ਹੋਤ ਹੈ ਤਾਂ ਉਹ ਬਾਹਰ ਦੇਸ਼ ਦੇ ਉੱਪਰ ਮਾਨੋ ਇੱਕ ਪੱਖਾ ਹੀ ਝੁਲ ਰਿਹਾ ਹੈ ਨਿਰਪਤਾ ਕੋ ਲੱਛਣ ਸਭ ਥੱਪ ਜਿਵੇਂ ਕੋਈ ਰਾਜਾ ਹੁੰਦਾ ਹੈ ਉਹਦੇ ਆਗੂ ਹੁੰਦੇ ਹੈ ਇਤਨਾ ਰਾਜਾ ਦੇ ਉਹ ਲੱਛਣ ਦੱਸਦਾ ਹੀ ਹੈ ਚੰਦਰ ਪਗਾ ਦਿਸ ਦੁਤੀ ਸੁਹਾਈ ਨਾਲ ਦੂਸਰੇ ਪਾਸੇ ਨਦੀ ਸ਼ੋਭਾ ਦੇ ਰਹੀ ਹੈ ਮਾਲ ਤਰੰਗ ਸਵੱਛ ਉਠਾਈ ਸੋਹਣੀਆਂ ਸੋਹਣੀਆਂ ਲਹਿਰਾਂ ਉੱਠ ਰਹੀਆਂ ਉਸ ਨਦੀ ਵਿੱਚ ਤਾਂ ਪਰਹੋਤ ਚਮਰ ਸ਼ਬੂ ਪਹਾਰੀ ਪਹਿਲਾਂ ਹੋ ਰਿਹਾ ਸੀ ਗਾਏ ਹੁਣ ਉਹਦੇ ਉੱਪਰ ਚਾਵਲ ਹੋ ਰਿਹਾ ਹੈ ਉਹ ਬਾਹਰ ਦੇਸ਼ ਰਾਜੇ ਉੱਪਰ ਮਹਿਮਾ ਮਹਾ ਜਨਾਵਨ ਕਾਰੀ ਜਿਹੜਾ ਪੱਖਾ ਹੈ ਬੜੀ ਮਹਿਮਾ ਜਣਾ ਰਿਹਾ ਹੈ ਸਦਾ ਕੁਸਾਲ ਸਸਨ ਕੋ ਸਾਲੀ ਸਦਾ ਅੱਛਾ ਪੈਰ ਬੇਅੰਤ ਧਨ ਪਦਾਰਥ ਹੁੰਦਾ ਹੈ ਲੈ ਦੁਕਾਲ ਕੀ ਕੌਣ ਕੁਚਾਲੀ ਦੁਕਾਲ ਕਾਲ ਦੀ ਤਾਂ ਕੀ ਚਾਲੀ ਹੈ ਉੱਥੇ ਆ ਜਾਵੇ ਸਭ ਤਈਤ ਕੋ ਪੀਤ ਨਾ ਆਉਂਦੀਆਂ ਹਨ ਜਿਹਨੂੰ ਕਹਿੰਦੇ ਆ ਵੀ ਆਲ ਲੱਗ ਗਈ ਸੱਤ ਪੀਤ
ਸਕੀਏ ਆਲਾ ਹੈ ਦਸ਼ਕਰ ਕੁਲ ਤਜ ਅੰਤ ਪਰਵਾ ਖੇਤੀ ਨੂੰ ਭੁੱਗੀ ਲੱਗ ਜਾਣੀ ਰਾਜੇ ਨੇ ਮੱਧ ਦੇਣੀ ਪਾਣੀ ਬਾਲਾ ਪੈ ਜਾਣਾ ਏ ਤੂੰ ਆਦਿ ਕੀ ਦੱਸਿਆ ਹੈ ਪਾਤਕ ਜਾਤ ਜੈ ਮਨੂੰ ਫਿਰ ਮਾਵਾ ਐਸੇ ਖੜੇ ਹਨ ਗੇ ਭਜਾਣ ਵਾਲੇ ਦਾ ਮਨ ਮੋਹਿਆ ਜਾਂਦਾ ਫਿਰ ਹੀ ਤੂੰ ਨਰ ਕੁਟੰਬੂ ਭੁਲਾਵਾ ਲੋਕ ਜੋ ਰਹਿਣ ਵਾਲੇ ਆ ਉਹਨਾਂ ਨੂੰ ਦੇਖ ਕਰਕੇ ਰਾਹੀਆਂ ਦਾ ਮਨ ਭਰ ਵੀ ਜਾਂਦਾ ਵੀ ਕੜੇ ਮਿੱਠੇ ਬੋਲ ਫਲ ਫੁੱਲਨ ਦਲ ਉੱਤ ਤਾਰੂ ਚਾਰੂ ਬੜੇ ਫਲਾਂ ਫੁੱਲਾਂ ਦੇ ਨਾਲ ਬਿਰਸ਼ ਭਰੇ ਹੋਏ ਹਨਗੇ ਵੀ ਰਾਹੀ ਛਕ ਲਿਆ ਕਰ ਪਥਕ ਹੇਤ ਠੰਡੇ ਸੁਖ ਕਾਰੂ ਉਹ ਸੁਖ ਦੇਣ ਵਾਲੇ ਬਿਰਸ਼ ਰਸਤੇ ਦੇ ਵਿੱਚ ਖੜੇ ਆ ਜਿਹੜਾ ਰਾਹੀ ਹੈ ਉਹਨੂੰ ਸੁਖ ਦੇਣ ਵਾਲੇ ਬਸਾ ਲੋਕ ਜੈ ਸੁਜਨ ਸੁਚਾਲੀ ਬੜੇ ਸਿਆਣੇ ਲੋਕ ਵਸਦੇ ਹੈ ਉਸ ਇਲਾਕੇ ਦੇ ਵਿੱਚ ਦਇਆ ਧਰਮ ਕੇ ਜੇ ਪ੍ਰਤਪਾਲੀ ਦਇਆ ਧਰਮ ਇਸ ਤਰ੍ਹਾਂ ਦੀ ਉਹਨਾਂ ਦੀ ਬਿਰਤੀ ਹੈ ਧਰਮ ਦੀ ਬੜੀ ਪਾਲਣਾ ਕਰਦੇ ਅਥਿਤ ਸੇਵ ਮੈਂ ਜਿਨ ਮਨ ਰਾਤਾ ਦੂਸਰੇ ਦੀ ਸੇਵਾ ਦੇ ਵਿੱਚ ਉਹਨਾਂ ਦਾ ਮਨ ਲੱਗਿਆ ਵੀ ਸੇਵਾ ਕਰੀਏ ਗੁਣ ਗ੍ਰਾਹੀ ਸਭ ਵਿਦਿਆ ਗਿਆਤਾ ਉਹਨਾਂ ਦੀ ਗ੍ਰਾਹੀ ਨੂੰ ਸਭ ਵਿਦਿਆ ਪੜ੍ਹੇ ਹਨਗੇ ਫਿਰ ਵੀ ਕੋਸ਼ਿਸ਼ ਕਰਦੇ ਆ ਵਿਦਿਆ ਪੜ੍ਹਨ ਦੀ ਉਪਜਹਿ ਜਹਿ ਤੁਰੰਗ ਬਹੁਤ ਸੁੰਦਰ ਇਸ ਬਾਹਰ ਦੇਸ਼ ਦੇ ਵਿੱਚ ਘੋੜੇ ਬੜੇ ਪੈਦਾ ਚੰਗੇ ਹੁੰਦੇ ਸੀ ਬਲੀ ਤਰਲਤਾ ਗੁਣ ਕੇ ਮੰਦਰ ਬੜੇ ਬਲੀ ਗੁਣਾਂ ਦੇ ਮੰਦਰ ਕਾਰੀ ਸਨ ਔਰ ਪਸ਼ੂ ਬਹੁਤ ਪੱਗ ਸੋ ਜਾਤੀ ਪਸ਼ੂ ਬੜੇ ਸੀ ਜਿਹੜੇ ਦੋ ਦੋ ਮਣ ਦੁੱਧ ਦਿੰਦੀਆਂ ਸੀਆਂ ਗਾਈਆਂ ਤਿੰਨ ਕੀ ਖਾਨ ਕੀਨ ਬਿਦੂ ਖਾਤੀ ਐਸੇ ਪਸ਼ੂਆਂ ਦੀ ਬਰਮੇ ਨੇ ਉੱਥੇ ਖਾਣੀ ਬਣਾਈ ਹੋਈ ਜੋ ਅਸ ਦੇਸ ਰੁਚਰ ਵਰ ਸਗਰਾ ਜੋ ਬਾਹਰ ਦੇਸ ਐਸਾ ਬੜਾ ਉਜਲ ਤੇ ਸੁੰਦਰ ਹੈ ਭਰਤ ਖੰਡ ਮੈਂ ਸੁਭ ਤੋਂ ਉਜਗਰਾ ਹਿੰਦੁਸਤਾਨ ਦੇ ਵਿੱਚ ਉਹ ਬੜਾ ਪ੍ਰਗਟ ਹੋ ਰਿਹਾ ਤੈ ਮੈਂ ਤਲਵੰਡੀ ਪਲ ਨਗਰੀ ਉਸ ਬਾਹਰ ਦੇਸ ਦੇ ਵਿੱਚ ਤਲਵੰਡੀ ਨਗਰ ਹੈ ਚਾਰ ਵਰਨ ਕਰ ਪੂਰਤ ਸਗਰੀ ਬ੍ਰਹਿਮਣ ਮੁਸਲਮਾਨ ਸਭ ਉੱਥੇ ਵਸਦੇ ਜੈ ਕੇ ਚੌਂਦ ਸੁਭਾਗ ਸੁਹਾਵਾ ਇਸ ਤਲਵੰਡੀ ਦੇ ਚਾਰੇ ਪਾਸੇ ਸਾਰਣੀ ਖੜੇ ਹਨਗੇ ਕੁਸ਼ਮ ਬਾਟਕਾ ਬਹੁ ਸ਼ਬ ਪਾਵਾ ਫੁੱਲਾਂ ਦੀਆਂ ਬਗੀਚੀਆਂ ਲੱਗੀਆਂ ਹਨ ਨਗਰ ਕੋਟ ਦਿੱਡ ਬਨੂ ਉਤੰਗਾ ਤਲਵੰਡੀ ਦਾ ਜੋ ਨਗਰ ਹੈ ਬੜਾ ਉੱਚਾ ਬਣਾਇਆ ਮਦ ਸਰ ਧਰਤ ਜੋ ਗਿਰ ਸੰਘਾ ਉਹ ਪਹਾੜਾਂ ਨੂੰ ਕਹਿੰਦੀ ਹੈ ਤਲਵੰਡੀ ਤੁਸੀਂ ਕੀ ਉੱਚੇ ਹੋ ਤਲਵੰਡੀ ਜੈਸੀ ਅਸੀਂ ਉੱਚੇ ਹਾਂ ਅਟਾ ਕਟਾ ਸੰਗ ਕਰਤ ਬਿਲਾਸਾ ਤਲਵੰਡੀ ਦੀਆਂ ਅਟਾਰੀਆਂ ਉਹੋ ਜਿਹੀਆਂ ਉਹ ਘਟਾਂ ਦੇ ਨਾਲ ਗੱਲਾਂ ਕਰਦੀਆਂ ਕੁੜੇ ਕਿੱਥੇ ਜਾਓਗੀਆਂ ਤੁਸੀਂ ਕਿੱਥੇ ਵੀ ਪਾਓਗੀਆਂ ਗੱਲਾਂ ਕਰ ਮਨੋ ਨਿਰੋਧ ਨੀ ਕੀ ਹੈ ਆਸਾ ਅਟਾਰੀਆਂ ਰੋਕਣ ਦੀ ਇੱਛਾ ਕਰ ਰਹੀਆਂ ਮੰਦਰ ਜਹਿ ਸੁੰਦਰ ਸ਼ਬੂ ਪਾਈ ਬੜੇ ਸੋਹਣੇ ਸੋਹਣੇ ਮੰਦਰ ਪਏ ਹੋਏ ਹਨਗੇ ਸਭ ਰੁਤਨ ਮੈਂ ਜੇ ਸੁਖਦਾਈ ਜੇਠ ਹਾੜ ਪੋ ਮਾਘ ਦੇ ਮਹੀਨੇ ਵਿੱਚ ਸਾਰੀ ਰੁੱਤਾਂ ਦੇ ਵਿੱਚ ਬੜੇ ਸੁਖ ਦੇਣ ਵਾਲੇ ਘਰ ਬਣੇ ਨੇ ਅਸ਼ਟਾ ਪਦ ਸਮ ਬਿਪਨੀ ਪੂਰੀ ਉਹ ਜਿਹੜੀਆਂ ਬਿਪਣੀਆਂ ਹੱਡਾਂ ਜਿਵੇਂ ਉਹ ਹੈ ਜਿਵੇਂ ਪਾਸਾ ਹੁੰਦਾ ਹੈ ਪੰਜ ਸੌਜ ਸੋ ਆਪਣ ਪੂਰੀ ਉਹ ਜਿਹੜੀਆਂ ਹੱਡਾਂ ਬਣੀਆਂ ਉਹ ਖਾਲੀ ਨੀ ਹੈ ਮੈਂ ਗੁੜਸ਼ੱਕਰ ਜਿਹੀ ਚੰਗੀਆਂ ਚੰਗੀਆਂ ਚੀਜ਼ਾਂ ਰੱਖੀਆਂ ਹੋਇਆ ਸ੍ਰੀ ਨਾਨਕ ਆਗਮ ਕੇ ਹੇਤੂ ਗੁਰੂ ਨਾਨਕ ਜੀ ਆਵਣਗੇ ਇੱਥੇ ਰਚਿਓ ਸੁਰਗ ਵਿਦਮੂ ਸੁਖ ਸੰਕੇਤੂ ਬ੍ਰਹਮੇ ਨੇ ਹੀ ਐਸਾ ਦੇਸ਼ ਰਚਿਆ ਹੋਇਆ ਵੀ ਇੱਥੇ ਆਉਣਗੇ ਗੁਰੂ ਜੀ ਸੁਰ ਪੀ ਖੀਰ ਮਯੂਖ ਸਮਾਨਾ ਗੁਆ ਦਾ ਜੋ ਦੁੱਧ ਹੈ ਉਹ ਅੰਮ੍ਰਿਤ ਵਰਗਾ ਹੈ ਮਿੱਠਾ ਮਿੱਠਾ ਖੰਡ ਪਾਉਣ ਦੀ ਲੋੜ ਹੀ ਨਹੀਂ ਸੁਰ ਸਮ ਸੁੰਦਰ ਮਨ ਜੁਸ ਜਾਨਾ ਜਿਹੜੇ ਬੰਦੇ ਹੈ ਉਹ ਬੜਾ ਪਿਆਰ ਮਿੱਠੇ ਦੇਵਤਿਆਂ ਵਰਗੀਆਂ ਘੁਆੜੀਆਂ ਨੂੰ ਨੀ ਬੋਲਦੇ ਜੇ ਕੀ ਰਚਨਾ ਹੈ ਵਿਚਿਤਰਾ ਐਸੀ ਤਲਵੰਡੀ ਦੀ ਰਚਨਾ ਨੂੰ ਦੇਖ ਕਰਕੇ ਚਿੱਤਰਕਾਰੀ ਨੂੰ ਦੇਖ ਕਰਕੇ ਬ੍ਰਹਮਾ ਵਿਸ਼ਕਰਮਾ ਹੋਇਓ ਚਿਤ ਚਿੱਤਰਾ ਐਸੀ ਤਲਵੰਡੀ ਦੀ ਸ਼ੋਭਾ ਨੂੰ ਦੇਖ ਕਰਕੇ ਵਿਸ਼ਕਰਮਾ ਵੀ ਹੈਰਾਨ ਹੋ ਗਿਆ ਸੁਰ ਬਣਾਈ ਸੁਰਤ ਪਾਠੀ ਹੋਤਰੀ ਤਤ ਵੇਤੂ ਸੁਰਤ ਪਾਠੀ ਤਤ ਵੇਤੂ ਗਿਆਨਵਾਨ ਬੇਅੰਤ ਲੋਕ ਸੀ
ਖੱਟ ਕਰਮੀ ਕਿਰਤ ਕਹਿ ਬੋਲੇ ਤੂੰ ਖੱਟ ਕਰਮੀ ਸ਼ੀ ਕਰਨ ਵਿਦਿਆ ਪੜ੍ਹਨੀ ਜਗ ਕਰਨ ਕਰਾਉਣਾ ਇਸ ਤਰ੍ਹਾਂ ਦੱਸਿਆ ਹੋਇਆ ਵਿਦਿਆ ਪੜ੍ਹਨ ਦੇ ਵਿੱਚ ਸੀ ਲੱਗਾ ਮਨ ਸਾਰਿਆ ਅਸ ਦਿਜ ਵਾਰ ਜੈ ਬਸੈ ਸੁਖਾਰੇ ਦੇ ਪੰਡਵ ਉਸ ਤਲਵੰਡੀ ਵਿੱਚ ਵੱਸਦੇ ਹਨ ਛਤਰੀ ਧਰਮ ਯੁੱਧ ਹਿਤ ਤਾਰੇ ਛਤਰੀ ਭਾਵ ਛਤਰੀ ਦੇ ਵਾਸਤੇ ਸ਼ਸਤਰ ਵੀ ਧਾਰਨ ਕੀਤੇ ਆ ਯੁੱਧ ਵਾਸਤੇ ਬਨਕ ਤਨੀ ਕਿਰਤ ਬਨ ਜੋ ਬਨੀ ਜਿਹੜੇ ਬਾਣੀਏ ਆਣਗੇ ਧਨ ਦੀ ਕਿਰਤ ਕਰਦੇ ਆ ਵਪਾਰ ਕਰਦੇ ਨੇ ਬਾਤ ਕੁਸਲ ਵੇਦਨ ਪਥ ਪ੍ਰੀਤਾ ਜਿਹੜੀਆਂ ਬਾਤਾਂ ਕਰਦੇ ਹੈਗੇ ਵੇਦਾਂ ਦਾ ਵਿਚਾਰ ਕਰਦੇ ਨੇ ਲੋਕ ਸੁਧਰ ਸਭ ਨੂੰ ਕੀ ਸੇਵ ਕਰੇ ਜਿਹੜੇ ਸੁਧਰ ਆਣਗੇ ਉਹ ਸਾਰਿਆਂ ਦੀ ਸੇਵਾ ਕਰਦੇ ਨਿਪੁੰਨ ਕਾਰ ਨਿਜ ਨਿਜ ਮਹਿਤੇ ਜਿਹੜੇ ਜਿੰਨੇ ਵੀ ਹੈਗੇ ਲੋਕ ਇੱਥੇ ਆਪੋ ਆਪਣੀ ਕਾਰਾਂ ਦੇ ਵਿੱਚ ਕਰਮਾਂ ਦੇ ਵਿੱਚ ਬੜੇ ਚਤਰ ਹਨ ਨਾਰੀਆ ਰੋਗ ਤਾ ਯੁੱਤ ਕੁਸਲਾਤਾ ਬੜੇ ਸੁਖ ਵਾਲੇ ਰੋਗ ਤੋਂ ਬਿਨਾਂ ਲੋਕ ਰਹਿੰਦੇ ਵੈਦਕ ਪਟਾ ਹੇਤ ਸਭ ਕਿਆਤ ਉਹ ਸਾਰੀ ਗਿਆਤ ਹੈ ਫਿਰ ਵੀ ਗੁਣ ਗ੍ਰਾਹੀ ਹੈ ਵੈਦਿਕ ਆਦਿਕ ਵੀ ਪੜ੍ਹਦੀ ਬੇਦੀ ਬੰਸ ਬਸੈ ਧਨ ਧਾਰੀ ਤਰ੍ਹਾਂ ਦੀ ਬੇਦੀਆਂ ਦੀ ਵੰਸ਼ ਧਨੀ ਲੋਕ ਵਸਦੇ ਹੈ ਤਲਵੰਡੀ ਯੁੱਧ ਵੇਦ ਕਾਜਨ ਸੁਧਾਰੀ ਯੁੱਧ ਰੂਪੀ ਵੇਦ ਕਾ ਥੜੀ ਜਿਨ੍ਹਾਂ ਨੇ ਬਣਾਉਣਾ ਕੀ ਤੁੰਡ ਕਾਲਕਾਂ ਪਾਵਕ ਕੁੰਡਾ ਕੁੰਡਾ ਨਾਲ ਚੁੱਲਾ ਜਿਵੇਂ ਕਾਲਕਾਂ ਦਾ ਯੱਗ ਥੰਬ ਸੇ ਸੋਭਤ ਚੰਦਾ ਜਗ ਦਾ ਥੰਬਾ ਝੰਡਾ ਸੁਭਾਏ ਮਨ ਹੋ ਰਿਹਾ ਹੈ ਕਿਰਪਨ ਸਮ ਕਾਤਰਤਾ ਖੋਏ ਜਗ ਦੇ ਵਿੱਚ ਤੇ ਜੰਗ ਦੇ ਵਿੱਚ ਕੈਰਤਾ ਖੋਈ ਜਾਂਦੀ ਹੈ ਤੇ ਜਗ ਦੇ ਵਿੱਚ ਸੋਮਤਾ ਹੀ ਖੋਈ ਜਾਂਦੀ ਗੁਰਵਾਰਨ ਕੇ ਕੀਨ ਸਰੋਏ ਜੰਗ ਦੇ ਵਿੱਚ ਤਾਂ ਤਲਵਾਰਾਂ ਦੇ ਚੌਂਚੇ ਬਣਾਏ ਨੇ ਦੁਸ਼ਟਾਂ ਪਿਖ ਬਹੁ ਦੀਨ ਆਹੂਤੀ ਦੁਸ਼ਟਾਂ ਦਾ ਪਿਖ ਮਾਸ ਆਹੂਤੀ ਦੇਣ ਵਾਲੇ ਜੈ ਸਰਪੀ ਸਰੋਣ ਸਯੁਤੀ ਤੇ ਜੰਗ ਦੇ ਵਿੱਚ ਘਿਓ ਪਾਉਂਦੇ ਹਨਗੇ ਇੱਧਰ ਲਹੂ ਮਾਸ ਆਦਿਕ ਪੈਂਦਾ ਹੈ ਅਸ ਬੇਦੀ ਵਾਸੀ ਤਲਵੰਡੀ ਇਸ ਤਰ੍ਹਾਂ ਦੇ ਬੇਦੀ ਲੋਕ ਤਲਵੰਡੀ ਵਿੱਚ ਵੱਸਦੇ ਆ ਖਾਲਸਾ ਜੀ ਜਿਨਕੀ ਬਹੁ ਕੀਰਤ ਜਗ ਮੰਡੀ ਇਹਨਾਂ ਲੋਕਾਂ ਦੀ ਸਾਰੇ ਦੇਸ਼ ਦੇ ਵਿੱਚ ਕੀਰਤੀ ਸ਼ਿਫਤ ਹੋ ਰਹੀ ਚਿਰੰਕਾਲ ਤੈ ਰਹਿਤ ਬਿਤਾਈ ਕਈ ਸਾਲ ਜਦੋਂ ਰਹਿੰਦਿਆਂ ਨੂੰ ਬਤੀਤ ਹੋਏ ਸੀ ਭਾਵ ਸੁਰਾਮ ਦਾਸ ਕੁਲ ਮਾਹੀ ਇਹਨਾਂ ਦੀ ਕੁਲ ਦੇ ਵਿੱਚ ਸ਼ਿਵ ਰਾਮ ਪੈਦਾ ਹੋਇਆ ਬਿਰਤ ਸਾਥ ਕੀ ਜਨਮਨ ਕੀਨੀ ਇਹਦੀ ਬਿਰਤੀ ਸ਼ਾਂਤ ਸਾਧੂਆਂ ਵਾਲੀ ਹੈ ਜੀਵਾ ਰਜ ਤਮ ਕੀ ਤਜ ਦੀਨੀ ਗੁਣੀ ਜਿਹੜੀ ਬਿਰਤੀ ਹੈ ਤਜੀ ਹੈ ਇਸਨੇ ਹੋਏ ਹਾਈ ਸਿਆ ਉੱਤ ਕਰ ਛੋਰੇ ਜੀਵ ਨਾ ਮਾਰਨੇ ਨੂੰ ਹਿੰਸਾ ਕਹਿੰਦੇ ਹੈ ਉਸ ਇਹਨੇ ਸ਼ਸਤਰ ਛੱਡ ਦਿੱਤੇ ਸ੍ਰੀ ਪਤ ਕੇ ਪਦ ਪਦਮ ਨੇ ਹੋ ਰੇ ਲੱਗਾ ਕਰ ਪਰਮੇਸ਼ਰ ਦੇ ਚਰਨਾਂ ਦੀ ਪੂਜਾ ਲੱਗਾ ਕਰ ਤੇ ਬਨਾਰਸੀ ਨਾਮ ਸੋਤੀਆ ਇਹਦੇ ਘਰਾਂ ਵਾਲੀ ਬੀਬੀ ਮਾਈ ਦਾ ਨਾਮ ਸੀ ਬਨਾਰਸੀ ਪਦ ਵਰਤ ਧਰਮ ਜਾਸ ਦਿੜ ਕੀਆ ਪਤਿਵਰਤਾ ਧਰਮ ਧਾਰਨ ਕੀਤਾ ਹੈ ਤਿੰਨ ਤੇ ਸੁਤ ਯੁਗ ਪਏ ਸੁਚਾਲੂ ਇਹਨਾਂ ਦੇ ਘਰ ਦੇ ਵਿੱਚ ਦੋ ਪੁੱਤਰ ਪੈਦਾ ਹੋਏ ਵੱਡ ਕਾਲੂ ਛੋਟੇ ਸੁਗਲਾਲੂ ਵੱਡੇ ਕਾਲੂ ਜੀ ਛੋਟੇ ਬਾਬਾ ਲਾਲੂ ਜੀ ਵੱਡ ਭਾਗੀ ਜੋ ਹੈ ਸੁਭ ਕਰਮੀ ਵੱਡੇ ਭਾਗਾਂ ਵਾਲੇ ਚੰਗੇ ਕਰਮਾਂ ਵਿੱਚ ਲੱਗੇ ਲਾਲੂ ਤੇ ਕਾਲੂ ਭਗਤ ਪ੍ਰੈਣ ਨਿਹਚਲ ਧਰਮੀ ਭਗਤ ਦੇ ਆਸਰੇ ਨਿਹਚਲ ਕਰਮਾਂ ਵਾਲੇ ਭਰੋਸੇ ਵਾਲੇ ਦੋਵੇਂ ਭਰਾ ਜਪ ਤਪ ਵਰਤ ਨੇਮ ਸੁਣਦਾਏ ਜਪ ਕਰਨਾ ਤਪ ਕਰਨਾ ਇਹ ਬੜੇ ਕਰਮ ਕਰਦੇ ਹਨ ਕਰਤ ਬਹੁਤ ਜੇ ਜਨਮ ਬਿਤਾਏ ਇਹਨਾਂ ਨੂੰ ਇਉਂ ਭਗਤੀ ਕਰਦਿਆਂ ਨੂੰ ਜਨਮ ਕਈ ਬਤੀਤ ਹੋ ਅਨਕ ਜਨਮ ਕੀ ਇੱਛਾ ਜਾਸੂ ਇਹਨਾਂ ਦੇ ਮਨ ਵਿੱਚ ਕਈ ਜਨਮ ਦੀ ਇਹ ਇੱਛਾ ਸੀ ਕਿ ਵਿਸ਼ਨੂੰ ਹੋਏ ਸੁੱਤ ਗਿਆਨ ਨਿਵਾਸੂ ਇਹ ਕਹਿਣ ਲੱਗੇ ਸਾਡੇ ਘਰ ਦੇ ਵਿੱਚ ਵਿਸ਼ਨੂੰ ਪਰਮੇਸ਼ਰ ਭਗਵਾਨ ਦਾ ਸਰੂਪ ਜੇ ਪੁੱਤਰ ਬਣ ਕੇ ਆ ਜਾਏ ਹਿਰਦੈ ਕਰਤ ਸੰਕਲਪ ਵਿਕਲਪ ਇਹ ਦੋਵੇਂ ਜਾਣੇ ਸੰਕਲਪ ਵਿਕਲਪ ਕਰਦੇ ਆ ਵੀ ਇਹ ਗੱਲ ਬਣ ਜਾਓ ਭਗਵਾਨ ਸਾਡੇ ਘਰ ਕਿਵੇਂ ਆ ਜਾਓ ਭਗਤ ਅਧੀਨ ਰਜੈ ਗੁਣ ਅਲਪ ਆਪੇ ਹੀ ਲੱਗੇ ਕਰਨ ਉਹ
परमेश्वर भगती दे अधीन है पर जरूर आजूगा आप याद कर जे मुझ लखे दीन गुण नाही लगा लालू कालू नो जी अपने विच परमेश्वर ने चंगे गुण ना लखे ते ओ तां बड़े नीवियां थां जाके अवतार धारिया भए सुकरी सफरी माही देखना करो सूरी दे पेटों कछूणी दे पेटों पैदा होया भगवान कामठी आदक बिमत कुजाती ओ कुजाती भाव कछू मच कच ब्रह रूप धारण कीते हन जिनके जन्म लीन जग ख्याति ऐसी कुल दे विच प्रगटी जिने भगवान ने लिया अवतार अपने क्यों ना हो प्रेम डोर सो कर अकरनी ओ प्रेम दी डोर दा बद्दा है जेड़ी ना गल करनी है ओ करदा है कीर्त बिमल वेद इम बरनी ओस भगवान दी उज्जल महिमा वड़ियाई वेद विच कथन की अदिति कश्यप के जिम तामा और सुनो कश्यप ऋषि दे घरां वाली अदिति भाव अतिथि जेड़ी है उपजत भए उपेत्र नामा घर दे विच भगवान प्रगट होया सी बावन भगवान भोलिया आसा तर असुर विनाशी भाव नाश करन वाले भगवान विष्णु ऐसी चीज कर्म दे घर दे विच पैदा होई भयो निरंतर रूप उपासी एक रस फिर उपासना करन लग पए कालू नाम जन्म जब तारा जेड़ा कालू ने नाम धार भाव जन्म गया पूर्ण आशा की मुरारा परमेश्वर ने आशा इन्हां दी पूरी की सुत कालू पिक पित बिसरामो भाव कालू पुत्र नु देख के शिवराम खुश होया प्राण ग्रहण किए कीर्त तामो भाव कीर्तन दा ताम पाव प्राण ग्रहण पाव जलाद कवरते तीपर पतवरता गुणित सोऊ जब तीपरता धर्म नु धारण वाली तिया स्त्री सी ते सुशीलता कह सक को ओदी महिमा वड़ियाई कौन कह सकदा बांधी पाए काल बहो कालू श्री चेतरी बड़ा समा पा कर किए वर्त तप कठन विसालू बेअंत जब तप ये बीपी कर दी चिरंकारी दंपत पीता पति सती ने धर्म करद्या नु जदों जीत होया हर पद पंगज जिन मन प्रीता हरि दे चरणा दे विच जिन्हा दी प्रीति लगी है तलवंडी महराए बुलारू तलवंडी दे विच राय बुलार उथों दा चौधरी सोदर सम कालू संग प्यारू कालू दे नाल बड़ा प्यार करदा सी जिते ग्राम को सो अधिकारी नगरा दा अधिकार सी पटवारी सरकार संभाली सबकी दई काहर पटवारी राय बुलार ने बाबे लालू नु सब संभाल असविद बेल सत अनक बिलासा इतरा कई तरह वचन बिलास करते दंपति और तर ही सुत आसा पति सती पुत्र दी आशा धार दे स्वांदी गर्व धारण पुन कीना श्रेठ इतरी ने गर्व धारणा कीता जन्मी तनिया सुमत प्रवीना चंगी बुद्धि वाली पुत्री पैदा होई हेम गर मैना के करुमाही पहाड़ दे मैना नामे स्त्री पार्वती जन्मी जिमाही वाला पहाड़ है ते गिर पाओ मैना ओदे घरा वाली ओदे घर विच पार्वती जम्मी भई सुशीला सब गुण खानी सब गुणा दी खान शील सुभाव वाली होई मनो भगत तर दे सुहानी मनो भगती दाई रूप धारण की काल बतीत पयो पस चाता आशा फिर जदो समा बतीत होया कालू रत लख कर जगदाता बाबे कालू दी प्रीति समझ के अकाल पुरख ने हो वो पुत्र ता समय जाई कालू पुरख ने सोचिया भी बाबा कालू भक्ति कर जा मैं इदा पुत्र बना जा अस विचार आए जग राई जग दे राजा रूप यो विचार करके आए द्वितीय गर्व धां को धारण कीना वो दूसरा गर्व धारणा कीता
ਪਤ ਬ੍ਰਤ ਧਰਮ ਜਾਸ ਮਨ ਲੀਨਾ ਧਰਮ ਦੇ ਵਿੱਚ ਜਿਹਦਾ ਮਨ ਲੀਨ ਹੈ ਜਿਉਂ ਦੁਤੀਆ ਕੋ ਬਿਰਦਿਤ ਚੰਦੂ ਤੋਂ ਲੈ ਕੇ ਚੰਦਰਮਾ ਵਾਦਾ ਹੈ ਇਸ ਤਰ੍ਹਾਂ ਪੇਟ ਵਿੱਚ ਲੱਗੇ ਪ੍ਰਕਾਸ਼ ਹੋਣ ਤੇ ਸਮ ਗਰਭ ਰੂਪ ਮੁਸੁਖ ਕੰਧੂ ਉਹ ਸੁਖ ਸੱਚੇ ਪਾਤਸ਼ਾਹ ਗੁਰੂ ਜੀ ਗਰਭ ਦੇ ਵਿੱਚ ਪ੍ਰਗਟ ਹੋਣ ਜਦ ਭੁੱਖਨ ਸਕਲ ਉਤਾਰੇ ਮਾਤਾ ਨੇ ਗਹਿਣੇ ਗੱਟੇ ਸਭ ਲਾ ਦਿੱਤੇ ਤਦ ਸੁੰਦਰ ਤੋਂ ਅਧਕ ਉਜਾਰੇ ਮਾਤਾ ਦੀ ਬੜੀ ਸ਼ੋਭਾ ਹੋ ਰਹੀ ਸੀ ਕਾਲੂ ਦੀ ਬੈਸੇ ਜਿਸ ਮੰਦਰ ਕਾਲੂ ਦੇ ਘਰਾਂ ਵਾਲੀ ਜਿਸ ਮੰਦਰ ਵਿੱਚ ਬੈਠਦੇ ਹਨ ਅੱਜ ਸੁਬਾ ਸੋ ਲਗੇ ਸੋ ਸੁੰਦਰ ਬੜਾ ਮਕਾਨ ਸੁੰਦਰ ਲੱਗਦਾ ਹੈ ਸੁਣ ਸੰਦੇਹ ਕਰੇ ਨਿਜ ਕੋ ਇਹ ਗੱਲ ਸੁਣ ਕੇ ਕੋਈ ਸੰਸਾ ਕਰੇ ਮਨ ਵਿੱਚ ਕੋਟ ਬ੍ਰਹਿਮੰਡ ਸੋਭਤਾ ਜੋ ਕੋਟ ਬ੍ਰਹਿਮੰਡ ਕੋ ਮਾਲਕ ਸਵਾਮੀ ਜਿੱਥੇ ਅਕਾਲ ਪੁਰਖ ਨੇ ਨਿਵਾਸ ਕੀਤਾ ਹੈ ਉਹ ਜਗ੍ਹਾ ਕਿਉਂ ਨਾ ਸੁਹਾਇਮਾਨ ਹੋਵੇ ਕਿਉਂ ਨਾ ਹੋਏ ਤੇ ਸੋਭ ਸੁਭਾਈ ਸੁਭਾਈ ਸੋਭਾ ਲਈ ਉਹਦੀ ਕਿਉਂ ਨਾ ਹੋਵੇ ਜਾਂ ਦਿਨ ਤੇ ਆਏ ਜਗ ਸਵਾਮੀ ਜਿਸ ਦਿਨ ਤੋਂ ਗੁਰੂ ਜੀ ਮਾਤਾ ਦੇ ਗਰਭ ਵਿੱਚ ਆਏ ਭਏ ਸਰਲਪੁਰ ਜੈ ਤੂੰ ਪੇ ਕਿਜੇ ਬਾਮੀ ਜਿਹੜੇ ਤਲਵੰਡੀ ਦੇ ਲੋਕ ਸਾਰੇ ਸਿਆਣੇ ਹੋ ਗਏ ਸੁੱਚ ਸੰਤੋਖ ਧਰਮ ਸਤ ਕਰਨਾ ਸੱਚ ਬੋਲਣਾ ਸੰਤੋਖ ਰੱਖਣਾ ਸਾਰੇ ਲੋਕ ਇਉਂ ਬਣ ਗਏ ਅਸ਼ੁਭ ਕਰਮਨ ਮੈਂ ਅਚਰਨਾ ਚੰਗੇ ਕਰਮਾਂ ਵਿੱਚ ਲੱਗ ਗਏ ਚੰਗੇ ਕਰਤੱਵ ਕਰਨ ਲੱਗ ਪਏ ਤਲਵੰਡੀ ਦੇ ਲੋਕ ਸੀਤ ਸੁਗੰਧਤ ਮੰਦ ਸਮੀਰਾ ਉਹ ਜਿਹੜੀ ਹਵਾ ਚੱਲਦੀ ਆ ਉਹ ਠੰਡੀ ਠੰਡੀ ਵਸਦੀ ਚਲੈ ਸੁਹਰੀ ਸਭ ਵਿਧ ਪੀਰਾ ਸਭ ਤਰ੍ਹਾਂ ਦੀ ਪੀੜਾ ਨੂੰ ਹਰਦੀ ਹੈ ਉਹ ਹਵਾ ਜਦੋਂ ਗੁਰੂ ਜੀ ਦਾ ਅਵਤਾਰ ਨੇੜੇ ਆਇਆ ਵੱਧ ਰਿਹਾ ਭੈ ਭਰ ਪਰਵਾਰੀ ਜਿਹੜੀਆਂ ਘਟਾਂ ਉਹ ਜਲ ਲੈ ਕੇ ਆਉਂਦੀਆਂ ਹਨ ਵਰਖੇ ਨਰੀ ਇੱਛਾ ਅਨੁਸਾਰੀ ਤਲਵੰਡੀ ਦੇ ਲੋਕਾਂ ਦੇ ਇੱਛਾ ਅਨੁਸਾਰ ਮੀਂਹ ਪੈਂਦਾ ਹੈ ਉਹ ਜਿੰਨਾ ਕਹਿੰਦੇ ਆ ਉਹਨਾਂ ਕੁ ਪਾ ਕੇ ਮੁੜ ਜਾਂਦਾ ਫੁੱਲੇ ਫਲੇ ਬਿਰਖ ਸੁੰਦਾਈ ਬੜੇ ਬੇਸ਼ ਫੁੱਲਾਂ ਦੇ ਨਾਲ ਭਰੇ ਫਲ ਲੱਗੇ ਹਨ ਜਨ ਆਨੰਦ ਤਾਂ ਬਾਹਰ ਆਈ ਮਾਨੋ ਗੁਰੂ ਦੀ ਆਉਣ ਦੀ ਖੁਸ਼ੀ ਵਿੱਚ ਇਹਨਾਂ ਬਿਰਸ਼ਾਂ ਦੇ ਅੰਦਰ ਬਾਹਲੀ ਖੁਸ਼ੀ ਆ ਨਿਉਂਦੀ ਨੀ ਅੰਤਰ ਦਿਨ ਕਹਿ ਪਈ ਅਮੇਰੂ ਅੰਦਰ ਇੰਨੀ ਖੁਸ਼ੀ ਹੋ ਗਈ ਹੈ ਨਿਉਂਦੀ ਨੀ ਹੈ ਬਿਰਸ਼ਾਂ ਦੇ ਮਨੋ ਨਰਨ ਦਿਖ ਰਿਹਾ ਹੈ ਤੇਰੂ ਮਨੋ ਲੋਕਾਂ ਨੂੰ ਆਪਣੀ ਖੁਸ਼ੀ ਦਿਖਾਉਂਦੇ ਹਨਗੇ ਬਿਰਸ਼ ਛਿੱਤ ਸੋਤ ਧਰਨ ਵੋ ਸੁਭ ਜਾਈ ਧਰਤੀ ਬੜੀ ਹਰਿਆਵਲੀ ਇਸ ਤਰ੍ਹਾਂ ਫਲਾਂ ਫੁੱਲਾਂ ਦੇ ਨਾਲ ਘਾਹ ਨਾਲ ਸੋਭਾ ਦੇ ਜੇ ਹੋਰ ਸਭ ਤੇ ਅਦਕ ਵਧਾਈ ਇਸ ਤਰ੍ਹਾਂ ਸਾਰਿਆਂ ਨਾਲੋਂ ਧਰਤੀ ਦੇ ਮਨ ਵਿੱਚ ਬਾਹਲੀ ਖੁਸ਼ੀ ਜੜ ਜੰਗਮ ਤਲਵੰਡੀ ਤਲਵੰਡ ਅਨੰਦੂ ਜੜ ਚੇਤਨ ਤਲਵੰਡੀ ਪਸ਼ੂ ਸਾਰੇ ਆਨੰਦ ਵਿੱਚ ਹੀ ਹੈ ਭਾਵ ਪ੍ਰਵੇਸ਼ ਜਬ ਕੇ ਸੁਖ ਕੰਧੂ ਸੁਖ ਦਾਤੇ ਸਤਿਗੁਰੂ ਗੁਰੂ ਨਾਨਕ ਦਾ ਜਦੋਂ ਇੱਥੇ ਪ੍ਰਵੇਸ਼ ਹੋਇਆ ਮਾਤਾ ਦੇ ਪੇਟ ਅਸ ਜਬ ਬੀਤ ਗਏ ਦਸ ਮਾਸਾ ਜਦੋਂ ਦਸ ਮਹੀਨੇ ਸਾਧ ਸੰਗਤ ਜੀ ਬਤੀਤ ਹੋ ਗਏ ਸਰਦ ਸੁੰਦਰੀ ਇੰਦੁ ਪ੍ਰਕਾਸ਼ਾ ਅਸੂ ਦੇ ਮਹੀਨੇ ਦਾ ਕੱਤੇ ਦੇ ਮਹੀਨੇ ਦਾ ਵੀ ਉਹ ਭਾਵ ਕਾ ਮਹੀਨਾ ਆ ਗਿਆ ਬਿਮਲ ਆਕਾਸ਼ ਹੋਏ ਕਨ ਤਾਰਾ ਆਕਾਸ਼ ਦੇ ਵਿੱਚ ਬੜਾ ਪ੍ਰਕਾਸ਼ ਹੋ ਗਿਆ ਘੱਟਾ ਘੁੱਟਾ ਨਾਲ ਜਿਮ ਜਗਿਆ ਸੀ ਚਾਰਾ ਜਿਵੇਂ ਨਾਮ ਜਪਣ ਵਾਲੇ ਦੇ ਹਿਰਦੇ ਵਿੱਚ ਬੜਾ ਪ੍ਰਕਾਸ਼ ਹੋ ਜਾਂਦਾ ਨਿਰਸ ਮੇਘ ਹੋਏ ਗਏ ਨਿਜ ਦੇਸੂ ਆਪੋ ਆਪਣੇ ਦੇਸ਼ ਵਿੱਚ ਚਲੇ ਗਏ ਮੀਂਹ ਪਾਉਣ ਵਾਲੇ ਬੱਦਲ ਵੀ ਹੁਣ ਮੀਂਹ ਦੀ ਲੋੜ ਨਹੀਂ ਜਿਮ ਸਦ ਸੰਗਤ ਮਿਟੈ ਕਲੇਸੂ ਸਾਧ ਸੰਗਤ ਦੇ ਵਿੱਚ ਕਲੇਸ਼ ਮਿਟ ਜਾਂਦੇ ਆ ਇਉਂ ਹੋ ਗਏ ਉਰਜ ਮਾਸ ਕੀ ਪੂਰਨਵਾਸੀ ਕੱਤੇ ਦੇ ਮਹੀਨੇ ਦੀ ਪੂਰਨਵਾਸੀ ਦਾ ਦਿਹਾੜਾ ਜੀ ਆ ਗਿਆ ਹਰ ਕੀਰਤ ਕੀ ਸੋ ਜੋਨ ਪ੍ਰਕਾਸ਼ੀ ਹਰੀ ਦੀ ਕੀਰਤਨੀ ਕੀਰਤ ਰੂਪੀ ਪ੍ਰਕਾਸ਼ ਹੋਇਆ ਚਾਨਣਾ ਹੋਇਆ ਸੰਮਤ ਨੌ ਖੱਟ ਸਹਿਸ ਸਬੀ ਸਾਹ 1500
छब्बी संबत सी उस टाइम बिल कारण मन लख नास कहा कोई कारण नहीं समझ सकते लोग तरा आकाश विखा जे वासी आकाश विच धरती विच जिन्ने लोग वसण वाले हनगे मंगल करें सिमर अवनासी अकाल पुरख दा याद करदे हैगे खुशियां माणदे हन ले निज हाथ न शंख बजाए लैके हथा दे शंख बजाने जय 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 मुख बचन सुनाए जय हो जय हो सब बचने हो कहते अमरन मिलकर मलत साई देवत्या ने कल्प बिरश पाव होर देवत्या ने पाव जेड़िया खुशियां जेड़ी खुशबो एक क्यों रगड़ना की कुमकुम पुनकन सार मिलाई श्रियादिक मला करके छिड़कण वास्ते कालू के मंदिर पर चर्च है जेड़िया सुगंधिया वालिया चीजा रगड़ रगड़ के पानी विच पा के बाबे कालू दे मकान उत्ते छिड़क रहे मंदारन कुछ मंजल गर्चा कल्प बिरश दे बुका भर के फुलां दी बुक भर के बाबे कालू दे मंदिर उपर इउं छिड़कदे आ पाव वारदे आ तायन बेसमान कुलिना ते ओ जिहड़ी चंगी कुल दी दाई सीगी भाई परसुतांगा तो सुख लीना भाव जदों इउं पेट विच आए सतगुरु जी बहुत सुख होया अष्ट दीप दीप संग्रह जानो अठ दीवे मच रहे सी घर दे विच सब कट गई बाल राव मानो जदों सूरज दे समान गुरु जी प्रगट होए उस दीव्यां दी वास जिन्नी भी प्रकाश ही कट गया देवत तेज जहे कात अनुपा कोना दी क्रांति सी ओ तेज सी ओ कट पै गया विस्मय ताए हेर से स्वरूपा इंद्रा दाई दे के रूप बच्चे दा हैरान हो जान मत मृदुल बाल मुश्काई वो दाई जड़ी कर्मा वाली है वो सोचती है ये बच्चा पैदा होन सारी असन लग पे हन सगन को सगन ना जानो जाई कहती है दाई ये सगन है या को सगन है कहती मैथो जानिया नहीं जाता अन तो बाल जन मत सब रोते और मेरे हथा विच बेअंत बाल के पैदा होए है वो जो पैदा होंदे और रोंदे सन गे ये हसदे हन बेग सत जे जिम आनंद होते इयों खिड़दे है जिमें कुछ आनंद है बाली खुशी होई है खिड़ खिड़ करके हसे हन अल्प बुद्ध क्यों ताए लखाही भाई साहब कथन करते हैं थोड़ी मत वाली दाई की समझ सकती है गुरु नानक दिया बातां नूं जन्म मरनी इस पीड़ा नहीं बोलिए जमना मरण दिए नूं पीड़ा कोई नहीं ता हसदे है दासी दौर दई सुध कालू दासी ने दौड़ के बाबे कालू नूं दसना कीता देहो बधाई आनंद विसालू बहुत सुख वाली बाबा जी वधाई होवे तुहानूं आत्मान पाता तो तुम्हारे घर बड़ी शोभा वाला पुत्र पैदा हो मंगल करो बिमत परकारे बाबा नाना तरह दिया हम खुशियां मनावना कर सुत उपजन के सुनकर बैना बाबे कालू ने सुनिया भी कर दे विच पुत्र होया है मनो जगत सुख प्राप्त इन्ना बाबे कालू दे मार विच जो है भी सारी दुनिया दा सुख मैनू ही मिले जन्म रंक ज्यों सदन संतन जन्म का कोई गल हो घर विरश आ जाए वो खुश होता बाबा कालू इं हो आन लगे त्यों होर खाना घर विरश लग जावे बाबा कालू इं खुशी हो जस पद जाए कीन स्नाना छेती तो छेती बाबे ने जाके स्नान वस्त्र ने उत जो बेदुब खाना बेदा ने जिमें दसिया शायद वस्त्रा दे स्नान कीता बाबे काल उर परमेसर को कर ध्याना फिर अकाल पुरख का ध्यान तरिया बाबे काल ब
बंधन करे बंद चुग पाना दोवे हाथ जोड़ जोड़ के बाबा कालू कहिंदा तन काल पुर ए विद जन्म पयो जग गुर को साल संगी इंद्रा गुरु नानक जी दा अवतार होया सुख देवन भगतन पुर उन तर को देवत्या नु संता नु धरती नु सुख देने वास्ते गुरु जी प्रगट होए आगे ज्यो ज्यो पयो उशाहू भजन करते आगे अगे ज्यो ज्यो उत्साह होवेगा कथा दा सुनो कथा पव बड रुज दाहू सब दुखा नु लाश करन वाली कथा गुरु नानक दी अगे सुनना करो जिवें गुरु नानक जी दा अवतार होया है इस त्यादे विच भाई साहब कथन कर दे त्यादी समाप्ति आगे जिजू पयो शाहू सुनो कथा पव बड रुज दाहू वाहिगुरु जी का खालसा।